ਸਟੂਡੈਂਟਸ ਗੁੱਡ ਆਫਟਰਨੂਨ। ਦੇਖੋ ਜੀ, ਯੈਸਟਰਡੇ ਆਪਾਂ ਨੇ ਆਹ ਵਾਲਾ ਵਰਕ ਫਿਨਿਸ਼ ਕਰ ਲਿਆ ਸੀਗਾ। ਦੈਨ ਆਪਾਂ ਹੁਣ ਨੈਕਸਟ ਵਰਕ ਕਰਦੇ ਹਾਂ। ਅੱਜ ਆਪਾਂ ਕਰਾਂਗੇ ਪਾਰਟਸ ਆਫ ਬਰਡ। ਬਹੁਤ ਈਜ਼ੀ ਹੈ, ਦੇਖੋ ਧਿਆਨ ਨਾਲ। ਬਰਡ ਦੇ ਬਿਲਕੁਲ ਉੱਪਰਲੇ ਹਿੱਸੇ ਨੂੰ ਕੀ ਬੋਲਦੇ ਆ? ਹੈਡ। ਹੈਡ ਮੀਨਸ ਕੀ ਹੁੰਦਾ? ਸਿਰ। ਦੈਨ ਆਈ ਮੀਨਸ ਕੀ ਹੁੰਦੀ ਆ? ਅੱਖ। ਦੈਨ ਅੱਗੇ ਜਿਹਨਾਂ ਖਾਣਾ ਖਾਂਦਾ ਬਰਡ ਹੈ ਨਾ, ਉਹਨੂੰ ਕੀ ਬੋਲਦੇ ਆ? ਬੀਕ ਮੀਨਸ ਕੀ ਹੁੰਦੀ ਹੈ? ਚੁੰਝ। ਦੈਨ ਜਿਹਦੇ ਨਾਲ ਉਹ ਫਲਾਈ ਕਰਦਾ, ਉੱਡਦਾ ਹੈ ਨਾ, ਉਹਨੂੰ ਕੀ ਬੋਲਦੇ ਆ ਆਪਾਂ? ਵਿੰਗ ਨੂੰ ਪੰਜਾਬੀ 'ਚ ਕੀ ਕਹਿੰਦੇ ਆ? ਖੰਭ। ਠੀਕ ਹੈ, ਅੱਗੇ ਦੇਖੋ ਲੈਗ ਮੀਨਸ ਕੀ ਹੁੰਦੀ ਆ? ਲੱਤ। ਠੀਕ ਹੈ, ਇਹਦੀ ਪ੍ਰੈਕਟਿਸ ਕਰੋ। ਅੱਗੇ ਦੇਖੋ, ਅੱਗੇ ਹੈਗਾ ਜਿਹੜੇ ਐਨੀਮਲਸ ਨੇ, ਜਿਵੇਂ ਆਪਾਂ ਹਾਊਸ ਦੇ ਵਿੱਚ ਰਹਿੰਦੇ ਹਾਂ, ਐਵੇਂ ਐਨੀਮਲ ਕਿੱਥੇ ਰਹਿੰਦੇ ਹੋਣਗੇ? ਇਹ ਵੀ ਦੇਖੋ ਨਾ, ਐਨੀਮਲ ਅਤੇ ਬਰਡ ਕਿੱਥੇ ਰਹਿੰਦੇ ਨੇ, ਇਹ ਆਪਾਂ ਅੱਜ ਫਾਈਂਡ ਕਰਦੇ ਹਾਂ। ਦੇਖੋ, ਫਸਟ ਹੈ ਲੋਇਨ ਨੂੰ ਪੰਜਾਬੀ 'ਚ ਕੀ ਬੋਲਦੇ ਆ? ਸ਼ੇਰ। ਲੋਇਨ ਕਿੱਥੇ ਰਹਿੰਦਾ? ਡੈਨ ਵਿੱਚ। ਆਹ ਦੇਖੋ ਡੈਨ ਬਣੀ ਹੋਈ ਹੈ ਨਾ। ਹਾਂ, ਪੰਜਾਬੀ 'ਚ ਬੋਲਦੇ ਆ ਇਹਨੂੰ ਗੁਫਾ। ਅੱਗੇ ਦੇਖੋ ਹੌਰਸ। ਠੀਕ ਹੈ, ਬਹੁਤ ਤੇਜ਼ ਭੱਜਦਾ ਹੌਰਸ ਹੈ ਨਾ। ਹੌਰਸ ਪੰਜਾਬੀ 'ਚ ਕੀ ਬੋਲਦੇ ਆ? ਘੋੜਾ। ਅਤੇ ਹੌਰਸ ਕਿੱਥੇ ਰਹਿੰਦਾ? ਸਟੇਬਲ ਦੇ ਵਿੱਚ। ਇਹਨੂੰ ਪੰਜਾਬੀ 'ਚ ਬੋਲਦੇ ਆ ਤਬੇਲਾ। ਕੀ ਬੋਲਦੇ ਆ? ਤਬੇਲਾ। ਓਕੇ, ਵੈਰੀ ਗੁੱਡ। ਆਹ ਤੁਹਾਨੂੰ ਪਤਾ ਹੀ ਹੈ। ਫਿਸ਼, ਵੈਰੀ ਈਜ਼ੀ। ਪੰਜਾਬੀ 'ਚ ਬੋਲਦੇ ਆ ਇਹਨੂੰ ਮੱਛੀ। ਇਹ ਕਿੱਥੇ ਰਹਿੰਦੀ ਹੈ? ਪਤਾ ਹੀ ਹੈ ਤੁਹਾਨੂੰ, ਵਾਟਰ ਦੇ ਵਿੱਚ। ਉਹ ਪੌਂਡ। ਠੀਕ ਹੈ, ਪੰਜਾਬੀ 'ਚ ਕੀ ਬੋਲਦੇ ਆ ਪੌਂਡ ਨੂੰ? ਤਲਾਬ। ਅੱਗੇ ਦੇਖੋ ਸਪੈਰੋ ਤੁਸੀਂ ਦੇਖੀ ਹੋਈ ਨਾ ਸਪੈਰੋ? ਹਾਂ, ਇਹਨੂੰ ਪੰਜਾਬੀ 'ਚ ਕੀ ਬੋਲਦੇ ਆ? ਚਿੜੀ। ਅੱਗੇ ਅੱਛਾ ਦੇਖੋ, ਜਿਹੜੀ ਸਪੈਰੋ ਆਪਣੇ ਕਿੱਥੇ ਰਹਿੰਦੀ ਆ? ਨੈਸਟ ਵਿੱਚ। ਨੈਸਟ ਨੂੰ ਪੰਜਾਬੀ 'ਚ ਕੀ ਬੋਲਦੇ ਆ? ਆਲਣਾ। ਠੀਕ ਹੈ ਨਾ। ਹਾਂਜੀ, ਅੱਗੇ ਦੇਖੋ ਹਨੀ ਬੀ। ਹਾਂਜੀ, ਪੰਜਾਬੀ 'ਚ ਕੀ ਬੋਲਦੇ ਆ ਇਹਨੂੰ? ਮਧੂਮੱਖੀ। ਬਹੁਤ ਮਿਹਨਤੀ ਹੁੰਦੀ ਹੈ ਨਾ ਇਹ ਸ਼ਹਿਦ ਇਕੱਠਾ ਕਰਦੀ ਹੈ ਨਾ ਸਾਰਾ। ਦੇਖੋ ਇਹ ਸਾਰੀਆਂ ਇਕੱਠੀਆਂ ਰਹਿੰਦੀਆਂ ਨੇ। ਇਹਨੂੰ ਕੀ ਬੋਲਦੇ ਆ ਆਪਾਂ? ਹਾਈਵ ਨੂੰ ਪੰਜਾਬੀ 'ਚ ਕੀ ਬੋਲਦੇ ਆ ਆਪਾਂ? ਛੱਤਾ। ਓਕੇ, ਅਤੇ ਹੁਣ ਆਪਾਂ ਕੱਲ੍ਹ ਨੂੰ ਜਾਂ ਪਰਸੋਂ ਨਾ, ਠੀਕ ਹੈ, ਆਪਾਂ ਸੀਜ਼ਨ ਕਰਾਂਗੇ। ਉਸ ਤੋਂ ਪਹਿਲਾਂ ਤੁਸੀਂ ਇਹ ਜਿਹੜੇ ਚੀਜ਼ ਮੈਂ ਤੁਹਾਨੂੰ ਦੱਸੇ ਨੇ ਐਨੀਮਲਸ ਅਤੇ ਇੱਕ ਆਹ ਤੁਹਾਨੂੰ ਦੱਸਿਆ ਮੈਨੇ ਪਾਰਟਸ ਆਫ ਦਾ ਬਰਡ, ਇਹ ਸੂਈ ਲਰਨ ਕਰਨੇ ਨੇ। ਕੱਲ੍ਹ ਨੂੰ ਵੀ ਇਹੀ ਰਿਵਾਈਜ਼ ਕਰਨੇ ਨੇ। ਓਕੇ, ਥੈਂਕ ਯੂ।